ਸੋ ਜਿਹੜੇ ਦੀਦੀ ਨੇ ਆਪਣੇ ਸੈਕੰਡ ਪ੍ਰਾਈਜ਼ ਮਾਈਕ੍ਰੋਵੇਵ ਜਿੱਤਿਆ ਸੀਗਾ ਸੋ ਆ ਗਏ ਨੇ ਲੁਧਿਆਣੇ ਤੋਂ। ਰਵਨੀਤ ਕੌਰ ਦੀ ਦਾ ਨਾਮ ਆ ਦੇਖੋ ਇਹ ਮਾਈਕ੍ਰੋਵੇਵ ਲੈ ਕੇ ਚੱਲੇ ਨੇ ਆਪਣਾ। ਸੋ ਤੁਸੀਂ ਦੱਸੋ ਜੀ ਤੁਹਾਨੂੰ ਕਿਵੇਂ ਲੱਗਿਆ ਸ਼ਾਪਿੰਗ ਕਰਕੇ ਗਏ ਸੀ? ਹਾਂਜੀ ਮੈਂ ਸੋਚਿਆ ਨਹੀਂ ਸੀਗਾ, ਮੈਂ ਆਸਟ੍ਰੇਲੀਆ ਤੋਂ ਆ ਤੇ ਸੂਟਸ ਲੈਣ ਆਈ ਸੀਗੀ ਤੇ ਕੁਦਰਤੀ ਬਾਈ ਚਾਂਸ ਮੈਂ ਉਹ ਟਿਕਟ ਪਾ ਲਈ ਹੈ ਤੇ ਬਾਅਦ ਚ ਵੀਡੀਓ ਦਾ ਫੋਨ ਆਇਆ ਤੁਹਾਡਾ ਕਿ ਸੈਕੰਡ ਪ੍ਰਾਈਜ਼ ਜਿੱਤੇ ਹੈ ਤੇ ਬਹੁਤ ਵਧੀਆ ਲੱਗਿਆ ਆ ਕੇ ਮਿਲ ਕੇ ਤੇ ਸੂਟਸ ਬਹੁਤ ਸੋਹਣੇ ਸੋਹਣੇ ਸੂਟਸ ਨੇ ਤੇ ਬਾਕੀ ਡੀਲਿੰਗ ਬਹੁਤ ਵਧੀਆ ਸਟਾਫ ਦੀ ਤੇ ਇਹਨਾਂ ਦੀ ਖੁਦ ਦੀ ਡੀਲਿੰਗ ਬਹੁਤ ਵਧੀਆ ਤੇ ਨਹੀਂ ਥੈਂਕ ਯੂ ਸੋ ਮਚ ਬਹੁਤ ਵਧੀਆ ਲੱਗਿਆ ਹੈ ਥੈਂਕ ਯੂ। ਹਲੋ ਆਪਣਾ ਹਾਂਜੀ ਪ੍ਰਾਈਜ਼ ਸ਼ੌਪ ਕਿਵੇਂ ਲੱਭੀ ਹੈ? ਇਹ ਮੰਮਾ ਨੇ ਸ਼ੌਪ ਆਂਟੀ ਲੱਭੀ ਸਾਨੂੰ ਸੀ। ਦੇਖਦੇ ਸੀਗੇ ਸਟਾਰਟਿੰਗ ਤੋਂ। ਹਾਂਜੀ ਹਾਂਜੀ ਤੇ ਉਹਨਾਂ ਤੋਂ ਮੈਨੂੰ ਪਤਾ ਲੱਗਿਆ ਵੀ ਬੁਟੀਕ ਹੈ ਤੇ ਇਹ ਮੰਮਾ ਮੈਨੂੰ ਕਹਿੰਦੇ ਵੀ ਨਹੀਂ ਤੂੰ ਜਾ ਕੇ ਆ ਇੱਕ ਵਾਰੀ ਜ਼ਰੂਰ ਜਾ ਕੇ ਆ ਤੇ ਤੈਨੂੰ ਵਧੀਆ ਲੱਗਣਗੇ। ਬਾਕੀ ਫੈਬਰਿਕ ਬਹੁਤ ਵਧੀਆ ਹੈ ਤੇ ਹੈਂਡਵਰਕ ਜਿਹੜਾ ਉਹ ਵੀ ਬਹੁਤ ਵਧੀਆ ਸਾਫ ਕਲੀਨ ਕੰਮ ਹੈ